जुगो जुग अटल सतगुरु धन गुरु ग्रंथ साहब सच्चे पातशाह जी की पावन पवित्र हजूरी विच कीर्तन का आनंद माण रहे गुरु रूप खालसा जी अपने ही नगर के भाई अमनदीप सिंह जी जिन्होंने कीर्तन द्वारा संगतां नूं निहाल किया है। बहुत श्रद्धा प्रेम के नाल गुरबाणी के कीर्तन सरवण कराए हैं। सो गुरमत समागम का अज पंजवां दिन है। सतगुरु जी की कृपा दे नाल जिथे पूरे नगर दे विच 17 तरीक नू नगर कीर्तन होया सी अते रोजाना गुरमत समागम चलते हैं। कल भी श्री हरिमंदर साहब जी दे ग्रंथी सिंह साहिबान सिंह साहब ज्ञानी अमरजीत सिंह जी संगतां दे नाल विचारां सांझियां करके गए हैं। सतगुरु जी की कृपा दा सदका अज भी श्री हरिमंदर साहब जी दे ग्रंथी सिंह साहिबान सिंह साहब ज्ञानी गुरमिंदर सिंह जी जिन्हां तों आप संगतां ने बहुत बारी गुरद्वारा दीवान हाल मंजी साहब विखे कथा करदिआं नूं सुनिया है जां श्री हरिमंदर साहब विखे नितनेम करदिआं श्री हुकमनामे साहब लैंदिआं सेवा करदिआं भी टैलीविजन ते भी ते दर्शन दीदारे करदिआं भी देखिआ होवेगा। इह सेवा हरिमंदर साहब जी दी साध संगत जी सेवा जिहड़ी है ਇਹ ਕਈ ਜਨਮਾਂ ਦਾ ਚੰਗਾ ਫਲ ਹੋਵੇ ਚੰਗੇ ਕਰਮ ਹੋਣ ਚੰਗੀ ਭਾਉ ਭਗਤੀ ਹੋਵੇ ਫਿਰ ਕਿਤੇ ਇਹ ਸੇਵਾ ਪ੍ਰਾਪਤ ਹੁੰਦੀ ਹੈ। ਜਿਹਦੇ ਪ੍ਰਥਾਏ ਸਤਿਗੁਰੂ ਜੀ ਨੇ ਗੁਰਬਾਣੀ ਵਿੱਚ ਇਹ ਅੰਕਿਤ ਕੀਤਾ ਡਿੱਠੇ ਸਭੇ ਥਾਵ ਨਹੀਂ ਤੁਧ ਜਿਹੇ ਆ ਬੁੱਧੋ ਪੁਰਖ ਵਧਾਤੇ ਤਾਂ ਤੂੰ ਸੋਹੇ ਆ। ਉਸ ਰੱਬ ਦੇ ਘਰ ਦੀ ਸੇਵਾ ਜਿਹਦੀ ਨੀਂਹ ਵੀ ਆਪ ਰੱਬ ਨੇ ਹੀ ਰੱਖੀ ਸਾਧ ਸੰਗਤ ਉਸ ਘਰ ਦੀ ਸੇਵਾ ਪ੍ਰਾਪਤ ਹੋ ਜਾਣੀ ਜਿੱਥੇ ਬਾਬਾ ਬੁੱਢਾ ਜੀ ਨੂੰ ਬਹੁਤ ਮਾਣ ਸਨਮਾਨ ਬਖਸ਼ਿਸ਼ ਕੀਤਾ ਸੀ ਪੰਚਮ ਪਾਤਸ਼ਾਹ ਜੀ ਨੇ ਉਸ ਸਥਾਨ ਦੀ ਸੇਵਾ ਪ੍ਰਾਪਤ ਹੋਣੀ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਸੋ ਅੱਜ ਸਿੰਘ ਸਾਹਿਬ ਜੀ ਆਪਾਂ ਨੂੰ ਗੁਰਮਤ ਦੁਆਰਾ ਨਿਹਾਲ ਕਰਨਗੇ। ਕੱਲ੍ਹ ਵੀ ਮੈਂ ਸਿੰਘ ਸਾਹਿਬ ਜੀ ਨੂੰ ਬੇਨਤੀ ਕੀਤੀ ਸੀ ਕਿ ਇਹ ਜਿਹੜੇ ਦਿਨ ਨੇ 22 ਫਰਵਰੀ ਦਾ ਕਿਉਂ ਰੱਖਿਆ ਗਿਆ ਹੈ ਕਿਉਂਕਿ 20ਵੀਂ ਸਦੀ ਦੇ ਮਹਾਨ ਯੋਧੇ ਜਰਨੈਲ ਦਮਦਮੀ ਟਕਸਾਲ ਦੇ 14ਵੇਂ ਮੁਖੀ ਸ਼੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜਿਹੜਾ ਜਨਮ ਹੈ ਉਹ ਸਕੂਲ ਸਰਟੀਫਿਕੇਟ ਦੇ ਮੁਤਾਬਕ 2 ਜੂਨ 1947 ਨੂੰ ਹੈ। 2 ਜੂਨ 1947 ਜਦੋਂ ਇਹ ਖੋਜ ਕਰਦੇ ਸੀ ਹਲੇ ਗੁਰਦੁਆਰਾ ਸਾਹਿਬ ਬਣ ਰਿਹਾ ਸੀ ਜਿਹੜਾ ਜਨਮ ਸਥਾਨ ਸੰਤ ਖਾਲਸਾ ਜਿੱਥੇ ਆਪਾਂ ਸਜੇ ਹੋਏ ਹਾਂ ਉਦੋਂ ਸਤਿਕਾਰਯੋਗ ਬਾਬਾ ਹਰਨਾਮ ਸਿੰਘ ਜੀ ਖਾਲਸਾ ਜਿਹਨਾਂ ਨਾਲ ਬਹੁਤ ਵਿਚਾਰਾਂ ਹੁੰਦੀਆਂ ਸੀ ਅਤੇ ਜਿਹੜੇ ਬਹੁਤ ਟਕਸਾਲ ਦੇ ਵਿਦਵਾਨ ਗਿਆਨੀ ਪ੍ਰੀਤਮ ਸਿੰਘ ਜੀ ਇੰਗਲੈਂਡ ਨਿਵਾਸੀ ਉਹਨਾਂ ਨਾਲ ਵੀ ਬੜੀਆਂ ਲੰਮੀਆਂ ਵਿਚਾਰਾਂ ਹੋਈਆਂ। ਉਹ ਕਿਉਂਕਿ ਵਿਦਿਆ ਮਾਰਤੰਡ ਸੱਚਖੰਡ ਵਾਸੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਜੱਥੇ ਵਿੱਚ ਲਿਖਾਰੀ ਸਨ ਉਹਨਾਂ ਦਾ ਤਖਲ ਸੀ ਲਿਖਾਰੀ ਸੀ। ਇਹ ਬਹੁਤ ਵੱਡੀ ਸੇਵਾ ਸੀ
कोई मिलन आया उहदे बारे लिखना, कथा बारे लिखना, मंगलां बारे लिखना, कोई विशेष जिहड़ियां घटनावां होईयां उह लिखणियां, विशेष अर्थ लिखणे, बड़ियां कापियां भरियां पईयां जिहड़ियां दास नूं सौंपियां ज्ञानी जी ने, जिहदे च बहुत सारियां टीकां लिखण समें सत्कारयोग बाबा हरनाम सिंह जी मेरे कोल लै गए। हथी लिखत बहुत सुंदर लिखाई ते बड़े डूंगे अर्थ। मेरे कहने तो मुराद उन्हां तों जदों पता लगा कि संत बाबा जरनैल सिंह खालसा जी ने सन 1964 विच 22 फरवरी नूं इत्थे अमृत संचार होया सी, ते उन्हां इह भी दस्सिया कि उस साल दो वारी अमृत संचार होया सी, इक्को ही पड़ा ते इक्को ही समागम च, मतलब महीना 15-20 दिन जिन्ने भी दिन महापुरख रहे उन्ने दिनां च कहिंदे दो वारी अमृत संचार होया। जिहड़ा 22 फरवरी नूं 1964 नूं अमृत संचार होया उदों महापुरखां ने संत बाबा जरनैल सिंह खालसा जी ने वड्डे महापुरखां तों अमृत पान कीता सी, भाव सतगुर के जन्मे गमन मिटाया। जदों गुरु घर दे विच जन्म होया अमृत छक के पंज प्यारे भी आपां नूं इह संदेश दिंदे हन कि भाई माता पिता दे घर विच पैदा होण वेले तुसीं सिखां दे घर विच जन्म लै लिया, पर गुरु के घर विच जन्म लैण वास्ते खंडे दा अमृत छकना पएगा। ते उह कहिंदे ने कि अज जिन्हां ने अमृत छकिया ना, जदों अमृत छकदे आपां उदों कहिंदे भाई अज तुहाडा गुरु घर दे विच जन्म होया, भाव पहलां असीं सिख सी ते अज गुरसिख बन गए। जदों गुरु घर दे विच जन्म होया उह 22 तरीक सी, इस करके इह समागम महापुरखां दे जन्मदिन नूं समर्पित 22 तरीक रखी जांदी आ। होर भी कई 12 तरीक नूं मनाउंदे ने वख वख तरीकयां ते, सारे चढ़दी कला च भाई जिन्ना मर्जी आपां प्रचार कर लईए उन्ना ही थोड़ा है, महापुरखां दी इन्नी भाव भगती आ। सो ਇਹ ਦਾਸ ਨੇ ਕਿਤਾਬ ਵਿੱਚ ਜਿਹੜਾ ਉਹਨਾਂ ਜੀਵਨ ਲਿਖਿਆ ਸੁਹਿਰਦ ਸੰਤ ਖਾਲਸਾ, ਉਹਦੇ ਵਿੱਚ ਵੀ ਇਹ ਬਚਨ ਲਿਖੇ ਨੇ ਕਿ ਉਹਨਾਂ ਦਾ ਜਨਮ ਜਿਹੜਾ ਹੈ ਉਹ 2 ਜੂਨ 1947 ਹੈ, ਪਰ ਆਪਾਂ ਜਿਹੜੇ ਸਮਾਗਮ ਇਸ ਢੰਗ ਨਾਲ ਕਰਦੇ ਹਾਂ। ਸੋ ਸਾਧ ਸੰਗਤ ਜੀ, ਮਹਾਂਪੁਰਖਾਂ ਬਾਰੇ ਕੱਲ੍ਹ ਵੀ ਬਾਈ ਜੀ ਹੁਣਾਂ ਨੇ ਬਚਨ ਬਲਾਸ ਕਰਦੇ ਹਾਂ, ਪਰਸੋਂ ਫਿਰ ਸਿੰਘ ਸਾਹਿਬ ਜੀ ਨੇ, ਅੱਜ ਵੀ ਸਿੰਘ ਸਾਹਿਬ ਜੀ ਨੇ ਬਚਨ ਕਰਨੇ ਆ। ਕੱਲ੍ਹ ਨੂੰ ਸੰਤ ਬਾਬਾ ਅਵਤਾਰ ਸਿੰਘ ਜੀ ਧੂਰਕੋਟ ਵਾਲੇ ਉਹਨਾਂ ਮਹਾਂਪੁਰਖਾਂ ਨੇ ਆਉਣਾ, ਫਿਰ 2 ਦਿਨ ਸਤਿਕਾਰਯੋਗ ਬਾਬਾ ਹਰਨਾਮ ਸਿੰਘ ਜੀ ਖਾਲਸਾ, ਇਸ ਤਰ੍ਹਾਂ ਇਹ ਸਮਾਗਮ ਚੱਲਣੇ ਨੇ। ਸੋ ਆਪਣਾ ਨਗਰ ਵਡਭਾਗੀ ਹੈ ਭਾਈ, ਜਿੱਥੇ ਮਹਾਂਪੁਰਖਾਂ ਨੇ ਜਨਮ ਲੈ ਕੇ ਆਪਣੇ ਨਗਰ ਦਾ ਹੀ ਨਹੀਂ, ਇਲਾਕੇ ਦਾ ਹੀ ਨਹੀਂ, ਜਿੱਥੇ ਸਮੁੱਚੇ ਸਿੱਖਾਂ ਦਾ ਨਾਮ ਦੁਨੀਆਂ ਦੇ ਵਿੱਚ ਉਜਾਗਰ ਕੀਤਾ, ਉੱਥੇ ਆਪਣਾ ਤਾਂ ਸੁੱਤੇ ਸਿੱਧ ਹੋ ਗਿਆ ਨਾਲ ਭਾਈ। ਮੈਂ ਸਿੰਘ ਸਾਹਿਬ ਜੀ ਨੂੰ ਦੱਸਦਾ ਸੀ, ਭਾਈ ਗੁਰਮੇਲ ਸਿੰਘ ਜੀ ਬੈਠੇ ਨੇ, ਇਹ ਮਹਾਂਪੁਰਖਾਂ ਦੇ ਨਾਲ ਉਦੋਂ ਅਸੀਂ ਇਕੱਠੇ ਪੜ੍ਹਦੇ ਰਹੇ, ਆਪਣੇ ਪਿੰਡ ਦੇ ਉਦੋਂ 7 ਵਿਦਿਆਰਥੀ ਸਨ, ਭਾਈ ਪ੍ਰਸਾਦ ਸਿੰਘ ਸੀ, ਦਲੀਪ ਸਿੰਘ ਸੀ, ਭਾਈ ਗੁਰਮੇਲ ਸਿੰਘ ਸੀ, ਦਾਸ ਸੀ, ਭਾਈ ਸਵਰਨ ਸਿੰਘ ਸੀ, ਬਾਪੂ ਜੀ ਸੀ ਔਰ ਸੰਤ ਜੀ ਸਨ ਅਤੇ ਭਾਈ ਰਾਮ ਸਿੰਘ ਜੀ ਸੀ। ਇਹ ਅਸੀਂ 7-8 ਜਾਣੇ ਪਿੰਡ ਦੇ ਹੀ ਸਨ ਅਤੇ ਕਈ ਵਾਰ ਮਹਾਂਪੁਰਖਾਂ ਨੇ ਸਾਡੀ ਨਗਰ ਵਾਲਿਆਂ ਦੀ ਡਿਊਟੀ ਲਾ ਦੇਣੀ ਵੀ ਤੁਸੀਂ ਪਿੰਡ ਵਾਲੇ ਜਾਓ ਅੰਮ੍ਰਿਤ ਸੰਚਾਰ ਕਰਕੇ ਆਉਣਾ, ਕਿਤੇ ਦੂਸਰੀ ਸਟੇਟ ਵਿੱਚ ਵੀ ਭੇਜਣਾ ਤਾਂ ਵੀ ਭੇਜ ਦਿੰਦੇ ਸੀ। ਸੋ ਇਹ ਮਹਾਂਪੁਰਖ ਹਮੇਸ਼ਾ ਖੁਸ਼ੀਆਂ ਬਖਸ਼ਦੇ ਸਨ। ਸੋ ਹੁਣ ਤਾਂ ਭਾਈ ਕੁੰਭ ਵੀ ਲੱਗ ਗਿਆ ਇੱਥੇ, ਟਕਸਾਲ ਵੱਲੋਂ ਮਹਾਂਪੁਰਖਾਂ ਦੀ ਇੰਨੀ ਕਰਨੀ ਕਮਾਈ ਕਰਕੇ ਇੱਥੇ ਰੋਜ਼ ਦੀ ਕਥਾ, ਰੋਜ਼ ਦੀ ਸੰਥਿਆ, ਹਰ ਮਹੀਨੇ ਬਾਅਦ ਅੰਮ੍ਰਿਤ ਸੰਚਾਰ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੋ ਗਈ। ਸੋ ਆਹ ਜਿਹੜੇ ਸਮਾਗਮ ਹੁੰਦੇ ਨਾ, ਇਹ ਜਿਵੇਂ ਬੈਟਰੀ ਚਾਰਜ ਕਰੀਦੀ ਹੈ ਨਾ,
ਇਹ ਉਸ ਢੰਗ ਦੇ ਨਾਲ ਆਪਾਂ ਬੈਟਰੀਆਂ ਹੀ ਚਾਰਜ ਕਰਨੀਆਂ ਜਿਹਨੂੰ ਆਪਾਂ ਸਾਰਾ ਸਾਲ ਵਰਤਣਾ ਹੈ ਕਿਉਂਕਿ ਇੰਨੀ ਕਮਾਈ ਵਾਲੇ ਸਿੰਘ ਸਾਹਿਬਾਨਾਂ ਨੇ ਆ ਕੇ ਜਿਹੜੇ ਵਿਚਾਰ ਦੱਸਣੇ ਉਹ ਸਧਾਰਨ ਨਹੀਂ ਹੁੰਦੇ ਉਹਨਾਂ ਦੀ ਆਪਣੀ ਕਮਾਈ ਹੁੰਦੀ ਹੈ ਗੁਰੂ ਸਾਹਿਬ ਦੀ ਬਖਸ਼ਿਸ਼ ਹੁੰਦੀ ਆ ਸੋ ਉਹ ਧਿਆਨ ਦੇ ਨਾਲ ਜਦੋਂ ਸੁਣਾਂਗੇ ਤੇ ਜਿਹੜੇ ਗੁਰਬਾਣੀ ਦੇ ਸਾਧ ਸੰਗਤ ਜੀ ਬੇਅੰਤ ਅਰਥ ਨੇ ਬੜੀ ਅਗਾਧ ਬੋਧ ਬਾਣੀ ਹੈ ਪਰ ਜਦੋਂ ਉਹਦੀਆਂ ਪਿਰਤਾਂ ਖੁੱਲਦੀਆਂ ਨਾ ਕਈ ਵਾਰ ਪਤਾ ਨਹੀਂ ਸਾਡੇ ਮਨ ਨੂੰ ਕਦੋਂ ਸਮਝ ਪੈ ਜਾਵੇ ਅਸੀਂ ਜਿਹੜਾ ਨਿਤਨੇਮ ਰੋਜ਼ ਹੀ ਕਰਦੇ ਹਾਂ ਨਾ ਕਈ ਵਾਰ ਇਸ ਤਰ੍ਹਾਂ ਅਚੰਬਾ ਹੁੰਦਾ ਵੀ ਆਹ ਤਾਂ ਰੋਜ਼ ਹੀ ਪੜ੍ਹਦੇ ਸੀ ਪਰ ਆਹ ਤੇ ਕਮਾਲ ਹੋ ਗਈ ਮਹਾਰਾਜ ਸਾਹਿਬ ਨੇ ਐਂ ਲਿਖਿਆ ਹੈ ਇਹ ਇੰਨੀ ਤੁਰਕੀ ਬਾਣੀ ਸਾਧ ਸੰਗਤ ਜੀ ਜਿਹਦਾ ਸਤਿਗੁਰੂ ਨੇ ਬਾਣੀ ਵਿੱਚ ਫਰਮਾਇਆ ਨਾ ਕਿ ਨਾ ਤੇ ਇਹਨਾਂ ਅੱਖਰਾਂ ਦਾ ਮੁਕਾਬਲਾ ਹੈ ਜਿਹਨਾਂ ਅੱਖਰਾਂ ਵਿੱਚ ਗੁਰਬਾਣੀ ਲਿਖੀ ਗਈ ਨਾ ਇਹ ਅੱਖਰ ਖਿਰ ਜਾਏਗੇ ਉਹ ਅੱਖਰ ਇਸਮੇ ਨਾ ਹੈ ਮਹਾਰਾਜ ਨੇ ਬਾਣੀ 'ਚ ਹੀ ਲਿਖ ਦਿੱਤਾ ਜੇ ਤੁਸੀਂ ਹੋਰ ਭਾਸ਼ਾ ਦੇ ਵਿੱਚ ਵਿਆਖਿਆ ਕਰਨੀ ਚਾਹੋ ਨਾ ਗੁਰਬਾਣੀ ਦੀ ਵਿਆਖਿਆ ਨਹੀਂ ਹੋ ਸਕਦੀ ਉਚਾਰਨ ਹੀ ਨਹੀਂ ਹੋ ਸਕਦਾ ਕਿਸੇ ਵੀ ਹੋਰ ਭਾਸ਼ਾ 'ਚ ਤੁਸੀਂ ਉਚਾਰਨ ਕਰੋਗੇ ਉਚਾਰਨ ਹੀ ਨਹੀਂ ਹੋ ਸਕਦਾ ਇਸ ਵਾਸਤੇ ਜੇ ਅਸੀਂ ਅਸਲੀ ਆਨੰਦ ਲੈਣਾ ਨਾ ਫਿਰ ਭਾਵੇਂ ਅਸੀਂ ਕਿਤੇ ਵੀ ਹੋਈਏ ਫਿਰ ਸਾਨੂੰ ਭਾਸ਼ਾ ਇਹ ਸਿੱਖਣੀ ਪਊ ਭਾਵ ਸੰਥਿਆ ਲੈਣੀ ਪਊ ਜੇ ਕਹੀਏ ਵਿਤਕਰਾ ਵਿਤਕਰਾ ਨਹੀਂ ਭਾਈ ਇਹ ਤੇ ਗੁਰਬਾਣੀ 'ਚ ਮੋਹਰ ਲਾ ਦਿੱਤੀ ਮਹਾਰਾਜ ਨੇ ਗੁਰਸਿੱਖਾਂ ਨੂੰ ਇਹ ਭਾਸ਼ਾ ਦਿੱਤੀ ਨਾ ਮਹਾਰਾਜ ਨੇ ਪੰਜਾਬੀ ਅੱਖਰਾਂ ਦੀ ਤੇ ਮਹਾਰਾਜ ਨੇ ਫਿਰ ਇਹ ਮੋਹਰ ਲਾ ਕੇ ਕਹਿ ਦਿੱਤਾ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ ਜੋ ਗੁਰਸਰਨੀ ਸਿੱਖ ਪੜ੍ਹਦੇ ਆ ਵੱਡੇ ਭਾਗਾਂ ਤੋਂ ਤੁਹਾਨੂੰ ਤਾਂ ਰੱਬ ਦੀ ਕਲਾਮ ਜਿਹੜੀ ਬੋਲੀ ਵਿੱਚ ਜਿਹੜੇ ਅੱਖਰਾਂ ਵਿੱਚ ਰੱਬ ਦੀ ਬੋਲੀ ਹੈ ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸਲਾ ਕਰੀ ਗਿਆਨ ਵੇ ਲਾਲੋ ਜਿਹਦੇ ਵਿੱਚ ਕਿਹਾ ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੰਤ ਮਟਾਈ ਇਸ ਵਾਸਤੇ ਇਹ ਸਿਰਫ ਕਹਿਣ ਮਾਤਰ ਗੱਲਾਂ ਨਹੀਂ ਸਾਧ ਸੰਗਤ ਜੀ ਜਦੋਂ ਅਸੀਂ ਇਹਦੀ ਜਿੰਨੀ ਵਿਆਖਿਆ ਕਰਾਂਗੇ ਨਾ ਉਹ ਗੁਰਬਾਣੀ ਦੀ ਵਿਆਖਿਆ ਲੈਦੀ ਹੋਵੇਗੀ ਹੋਰ ਧਰਮ ਭਾਵੇਂ ਪਰਮਾਤਮਾ ਨੂੰ ਮੰਨਦੇ ਨੇ ਪਰ ਜਦੋਂ ਉਹ ਵਿਆਖਿਆ ਕਰਨਗੇ ਨਾ ਉਹ ਰੱਬ ਦੀ ਵਿਆਖਿਆ ਨਹੀਂ ਕਰ ਸਕਣਗੇ ਇਸ ਵਾਸਤੇ ਕਦੇ ਸਮਾਂ ਮਿਲਿਆ ਆਪ ਜੀ ਨਾਲ ਇਹ ਵਿਚਾਰਾਂ ਸਾਂਝੀਆਂ ਕਰਾਂਗੇ ਸਾਧ ਸੰਗਤ ਜੀ ਸਤਿਗੁਰੂ ਪਾਤਸ਼ਾਹ ਦੀ ਇਹ ਬਖਸ਼ਿਸ਼ ਹੈ ਤੁਰਕੀ ਬਾਣੀ ਐਸੀ ਬਾਣੀ ਜਿਹਨੂੰ ਮਹਾਰਾਜ ਨੇ ਕਿਹਾ ਸਤਿਗੁਰ ਮੇਰਾ ਨੀਤ ਨਵਾਂ ਇਹ ਨਵੀਂ ਬਾਣੀ ਰੋਜ਼ ਪੜ੍ਹਾਂਗੇ ਨਾ ਰੋਜ਼ ਨਵਾਂ ਆਨੰਦ ਕਦੇ ਮਨ ਅੱਕੇਗਾ ਨਹੀਂ ਵੀ ਇਹ ਬਾਣੀ ਤੇ ਕੱਲ੍ਹ ਪੜ੍ਹੀ ਸੀ ਇਸ ਵਾਸਤੇ ਤੁਰਕੀ ਬਾਣੀ ਨਾਲ ਸਾਨੂੰ ਜੋੜਿਆ ਫਿਰ ਕਿਹਾ ਬੱਚੇ ਕਿਹਾ ਬੀਬੀਆਂ ਬਜ਼ੁਰਗ ਨੌਜਵਾਨ ਸਭ ਨੂੰ ਅਧਿਕਾਰ ਦਿੱਤਾ ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿੱਤ ਲਾਏ ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ ਐਸੀ ਤੁਰਕੀ ਬਾਣੀ ਜਿਹਦੇ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਸਾਰੇ ਝਮੇਲਿਆਂ 'ਚੋਂ ਕੱਢਣ ਵਾਲੀ ਬਾਣੀ ਦੁਨੀਆਂ ਦੇ ਵਿੱਚ ਜਸ ਕਰਾਉਣ ਵਾਲੀ ਬਾਣੀ ਪ੍ਰਲੋਕ ਦੇ ਵਿੱਚ ਜੈ ਜੈਕਾਰ ਕਰਾਉਣ ਵਾਲੀ ਬਾਣੀ ਐਸੀ ਤੁਰਕੀ ਬਾਣੀ ਹੈ ਸਤਿਗੁਰੂ ਜੀ ਬਾਣੀ ਵਿੱਚ ਫਰਮਾਉਂਦੇ ਨੇ ਸਤਿਗੁਰ ਆਇਓ ਸਰਨ ਤੁਹਾਰੀ ਫਿਰ ਕੀ ਮਿਲੇਗਾ ਮਹਾਰਾਜ ਕਹਿੰਦੇ ਮਿਲੇ ਸੂਖ ਨਾਮ ਹਰ ਸੋਭਾ ਇੰਨਾ ਕੁਝ ਮਿਲ ਜਾਂਦਾ ਚਿੰਤਾ ਲਾਹੇ ਹਮਾਰੀ ਜਿਹੜੀ ਚਿੰਤਾ ਕਿਤੇ ਮਿਟਦੀ ਹੋਈ ਨਾ ਉਹ ਚਿੰਤਾ ਵੀ ਲਾ ਦਿੰਦੀ ਹੈ ਬਾਣੀ ਇਸ ਵਾਸਤੇ ਭਾਈ ਗੁਰੂ ਕੀ ਬਾਣੀ ਬਹੁਤ ਅਗਾਧ ਬੋਧ ਬਾਣੀ ਹੈ ਜਿੰਨਾ ਵੀ ਇਹਦੀ ਵਿਚਾਰ ਸੁਣਾਂਗੇ ਕਮਾਵਾਂਗੇ ਆਪਣੇ ਮਨ ਨੂੰ ਪ੍ਰਬੋਧਾਂਗੇ ਮਨ ਨੂੰ ਸਮਝਾਵਾਂਗੇ ਉਨਾ ਹੀ ਸਾਡਾ ਆਪਣਾ ਲਾਭ ਹੋਵੇਗਾ ਮੈਂ ਆਪ ਜੀ ਦਾ ਜ਼ਿਆਦਾ ਸਮਾਂ ਨਾ ਲਵਾਂ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ ਹਰਿਮੰਦਰ ਸਾਹਿਬ ਤੋਂ ਚੱਲ ਕੇ ਸਿੰਘ ਸਾਹਿਬ ਜੀ ਆਏ ਆ ਆਓ ਉਹਨਾਂ ਦੇ ਬੋਲਣ ਤੋਂ ਪਹਿਲਾਂ ਸਾਰੀ ਸੰਗਤ ਗੱਜ ਕੇ ਜੈਕਾਰਾ ਬੁਲਾਇਓ ਜਿਹੜੀਆਂ ਸੰਗਤਾਂ ਹਾਲੇ ਰਸਤੇ 'ਚ ਹੀ ਆ ਰਹੀਆਂ ਨਾ ਭਾਈ ਦੇਰ ਨਾ ਲਾਓ ਜਿਹੜੇ ਬਚਨ ਤੁਹਾਡੇ ਆਉਣ ਤੋਂ ਪਹਿਲਾਂ ਹੋ ਜਾਣੇ ਆ ਨਾ ਉਹ ਤਵੰਦੇ ਰਹਿ ਜਾਂਗੇ ਇਸ ਵਾਸਤੇ ਜਿੰਨੀਆਂ ਵੀ ਸੰਗਤਾਂ ਆਸੇ ਪਾਸੇ ਨੇ ਉਹ ਵੀ ਜਲਦੀ ਆਉਣ ਦੀ ਕਿਰਪਾਲਤਾ ਕਰੋ ਅਤੇ ਸਾਰੀਆਂ ਸੰਗਤਾਂ
सिंह साहब दे बोलन तो पहला उन्हां दे सत्कार वजो सारी संगत गज के जकारा बुलाओ बोले सोनिहाल सत श्री अकाल वाहिगुरु जी का खालसा वाहिगुरु जी की फतेह।